ਜਿਹੜੀ ਗੱਲੋਂ ਅੰਗਰੇਜ਼ਾਂ ਦੀ ਔਲਾਦ ਬਣਦੇ ਕੰਜਰਾਂ ਤੋਂ ਆਲੂ ਨਾਲ ਸਵਾਦ ਬਣਦੇ ਉਹ ਜਿਹੜੇ ਗੱਲਾਂ ਵਿੱਚ ਟੱਪਦੇ ਨੇ ਹੱਦਾਂ ਬੇਲੀਓ ਉਹ ਚੋਰੀ ਲਾਏ ਹੋਏ ਜਗਾੜ ਦੀ ਔਲਾਦ ਵਰਗੇ ਉਹ ਟੁੱਟ ਜਾਊ ਐਵੇਂ ਮਜ਼ਬੂਤੀ ਘੇਰੇ ਦੀ ਹੋ ਇਹਨਾਂ ਵੱਡੇ ਵੱਡੇ ਢਾਣ ਕਾਕਾ ਝਾੜ ਛੱਡੇ ਨੇ ਸੰਤਾਲੀ ਵਾਲਿਆਂ ਦੇ ਐਵੇਂ ਕੋਲ ਨਾ ਖੜੀ ਹੋਏ ਨਾ ਰਾਜੇ ਵੀ ਹਕੂਮਤਾਂ ਦੇ ਪਹਾੜ ਛੱਡੇ ਨੇ ਸੰਤਾਲੀ ਵਾਲਿਆਂ ਦੇ ਕਾਕਾ ਕੋਲ ਨਾ ਖੜੀ ਹੋਏ ਨਾ ਰਾਜੇ ਵੀ ਹਕੂਮਤਾਂ ਦੇ ਪਹਾੜ ਛੱਡੇ ਨੇ ਉਹ ਜਿੰਨੀ ਤੇਰੀ ਉਮਰ ਲੰਡੂ ਟੀਨ ਏ ਜਰਾ ਇਸ ਉਮਰ ਚ ਝੱਲਣੀ ਐ ਮਾਰ ਔਖੀ ਐ ਉਹ ਜਿਹੜੇ ਫੁੱਫੜਾਂ ਨੂੰ ਦੱਸੇ ਤੂੰ ਲਗੌੜ ਛੋਟੂਆ ਇਹਨਾਂ ਹੱਥੋਂ ਤਾਂ ਵੇ ਸਰਕਾਰ ਔਖੀ ਐ ਉਹ ਚਾਰ ਲਿਖ ਕੇ ਤੂੰ ਗੀਤ ਵੇ ਹਵਾ ਕਰੀ ਜਾਵੇ ਇੱਥੇ ਪੈਨ ਕਰ ਕਰਕੇ ਬਿਮਾਰ ਛੱਡੇ ਨੇ ਉਹ ਸੰਤਾਲੀ ਵਾਲਿਆਂ ਦੇ ਐਵੇਂ ਕੋਲ ਨਾ ਖੜੀ ਹੋਏ ਨਾ ਰਾਜੇ ਵੀ ਹਕੂਮਤਾਂ ਦੇ ਪਹਾੜ ਛੱਡੇ ਨੇ ਦਨਾਲੀ ਵਾਲਿਆਂ ਦੇ ਕਾਕਾ ਕੋਲ ਨਾ ਖੜੀ ਹੋਏ ਨਾ ਰਾਜੇ ਵੀ ਹਕੂਮਤਾਂ ਦੇ ਪਹਾੜ ਛੱਡੇ ਨੇ ਉਹ ਰੜਕੇ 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 ਉਹ ਬੰਦਿਆਂ ਤੋਂ ਸਾਰੇ ਡਰਦੇ ਉਹ ਬੰਦਿਆਂ ਤੋਂ ਸਾਰੇ ਡਰਦੇ ਉਹਦੀ ਫੋਟੋ ਤੋਂ ਭੱਜਣ ਵੈਰੀ ਡਰ ਕੇ ਉਹ ਮਾਣ ਤਾਣ ਕਰ ਦਿਆਂਗੇ ਉਹ ਮਾਣ ਤਾਣ ਕਰ ਦਿਆਂਗੇ ਕਿਤੇ ਵੇਖ ਲਈ ਬਰੋਬਰ ਅੜ ਕੇ ਉਹ ਸਿੰਘ ਸਾਰੇ ਘੱਟ ਬੋਲਦੇ ਉਹ ਸਿੰਘ ਸਾਰੇ ਘੱਟ ਬੋਲਦੇ ਬੋਲੇ 47 ਸਿਰ ਚੜ ਕੇ ਉਹ ਕਿਹੜੀਆਂ ਤੂੰ ਅੜੀਆਂ ਦੀ ਗੱਲ ਕਰੀ ਜਾਵੇਂ ਦੱਸ ਹੁਣ ਤੱਕ ਕਿੰਨੇ ਤੂੰ ਕਤਲ ਕੀਤੇ ਨੇ 47 ਵਾਲਿਆਂ ਦੀ ਤੈਨੂੰ ਲਿਸਟ ਗਣਾਵਾਂ ਉਹ ਬਿਜੂਚੇ ਤੇਰੇ ਜਿਹੇ ਬੰਨਣ ਨੂੰ ਫੀਤੇ ਰੱਖੇ ਨੇ 47 ਵਾਲਿਆਂ ਦੀ ਤੈਨੂੰ ਲਿਸਟ ਗਣਾਵਾਂ ਬਿਜੂ ਤੇਰੇ ਜਿਹੇ ਬੰਨਣ ਨੂੰ ਫੀਤੇ ਰੱਖੇ ਨੇ ਹੋ ਇੱਕ ਪਾਸੇ ਟਿੱਲਾ ਕੱਲਾ ਤੁਸੀਂ ਸਾਰੇ ਲਾ ਲਓ ਜ਼ੋਰ ਹੋ ਇੱਕ ਪਾਸੇ ਟਿੱਲਾ ਕੱਲਾ ਤੁਸੀਂ ਸਾਰੇ ਲਾ ਲਓ ਜ਼ੋਰ ਉਹ ਜਿੰਨੇ ਲਿਖਣ ਨੂੰ ਗੀਤ 3-4 ਰੱਖੇ ਨੇ ਉਹ 47 ਵਾਲਿਆਂ ਦੇ ਐਵੇਂ ਕੋਲ ਨਾ ਖੜੀ ਹੋਏ ਨਾ ਰਾਜੇ ਵੀ ਹਕੂਮਤਾਂ ਦੇ ਪਹਾੜ ਛੱਡੇ ਨੇ ਦਨਾਲੀ ਵਾਲਿਆਂ ਦੇ ਕਾਕਾ ਕੋਲ ਨਾ ਖੜੀ ਹੋਏ ਨਾ ਰਾਜੇ ਵੀ ਹਕੂਮਤਾਂ ਦੇ ਪਹਾੜ ਛੱਡੇ ਨੇ।